सत श्री अकाल सारे, आ जाओ उतरो बैठ। अज आए हाँ आनंदपुर साहब गुरां की धरती, श्री गुरु गोबिंद सिंह का स्थान, जिन्होंने पटना साहब तो जाके आनंदपुर साहब फिर राजन सर करमजीत सिंह जोगी टूर ते लियाए ने बच्चों नाले ते दर्शन करा ते नाले घुमाण प्राण ते आनंदपुर की धरती ते अज ते बड़ा ही वधिया इसे जोगी दर्शन करने वाली जगह है। लोग दूर दूर तो आते हैं, पहाड़ी जगह ते बच्चे सारे आए ते सर करमजीत सिंह जी नाल ने अपने जो कि श्री कृष्णा शिक्षा सदन मिर्जापुर तो ते जो बच्चों का टूर लैके आए तो पुछते हैं सर कितने कित सर जी कितों तुरै टूर से कितने घुमा लिया जी। कल आप स्कूलों चले सी, कल लेके आए सतबीर चिड़ियाघर जू जू दे वेच सारा दिन वो विखाया। ठीक है, कल सारा दिन टूर चलिया, उस तो बाद रात आके स्टे किया जी इत्थे आनंदपुर साहब। हुण इत्थे बच्चे नूं दर्शन कराउणे आ, उस तो बाद फिर अगे साइंस सिटी जावांगे जलंधर। ठीक, इधर एक अजूबा दिखाउणा, वो दिखा के सारा। वो किधर है जी अजूबा? अजूबा इत्थे आनंदपुर ही आ। ठीक है, ते तीन दिनां दा टूर है, इस तरह बच्चों नूं सारा विखाउंदे जा रहे, सारा नॉलेज बहुत मिल रही है। चलो अगे आपां चलदे आ, हुण दर्शन करदे आ। ਸਰ ਗੋਬਿੰਦ ਸਿੰਘ ਬਹੁਤ ਹੀ ਰਮਣੀਕ ਸਥਾਨ ਹੈ। ਇਹ ਉਹੀ ਜਗ੍ਹਾ ਹੈ ਜਿੱਥੇ ਆਨੰਦਪੁਰ ਸਤਿਗੁਰ ਆਪਣਾ ਪਰਿਵਾਰ ਛੱਡ ਕੇ ਕੁਰਬਾਨੀਆਂ ਦਿੱਤੀਆਂ ਸੀ। ਸਤਿਗੁਰਾਂ ਚਾਰ ਸਾਹਿਬਜ਼ਾਦੇ ਵੀ ਇਸ ਜਗ੍ਹਾ 'ਤੇ ਜੋ ਖੇਡਦੇ ਸਨ, ਵੱਡੇ ਹੋਏ ਸਨ, ਅਤੇ ਗਾਂ ਤੁਹਾਨੂੰ ਪਤਾ ਹੀ ਕਿਵੇਂ ਵਿਛੋੜਾ ਪਿਆ ਹੈ। ਬਹੁਤ ਹੀ ਰਮਣੀਕ ਜਗ੍ਹਾ ਹੈ ਅਤੇ ਦੁਕਾਨਾਂ ਬਹੁਤ ਸੋਹਣੀਆਂ ਸਜੀਆਂ ਹੋਈਆਂ, ਜੋ ਉੱਚੀ ਜਗ੍ਹਾ 'ਤੇ ਦੇਖੋ ਕਾਫੀ। ਇੱਧਰ ਜੋ ਕਿ ਹਰਿਆਣੇ ਤੋਂ ਮਿਰਜਾਪੁਰ ਤੋਂ ਸਿਰਸਾ ਸਕੂਲ 'ਤੇ ਜੋ ਕਿ ਆਏ ਨੇ ਬੱਚੇ ਸਾਰੇ ਦਰਸ਼ਨ ਕਰਨ ਵਾਸਤੇ। ਓਕੇ ਸਰ, ਹਾਂਜੀ ਹੁਣ ਉੱਤੇ ਜਾ ਰਹੇ ਹਾਂ, ਕਾਫੀ ਉੱਚੀ ਜਗ੍ਹਾ ਹੈ ਅਤੇ ਸਾਰਿਆਂ ਨੂੰ ਇੱਕ ਵਾਰੀ ਇੱਥੇ ਜ਼ਰੂਰ ਆਉਣਾ ਚਾਹੀਦਾ। ਆਨੰਦਪੁਰ ਸਾਹਿਬ ਗੁਰਾਂ ਦੀ ਨਗਰੀ ਹੈ, ਸੰਗਤਾਂ ਵੇਖੋ ਚੜ੍ਹਦੀਆਂ ਉੱਪਰ, ਅਤੇ ਥੋੜ੍ਹਾ ਜਿਹਾ ਚੜ੍ਹਾਈ ਚੜ੍ਹ ਕੇ ਜਾਣਾ ਪੈਂਦਾ ਉੱਚੀ ਜਗ੍ਹਾ 'ਤੇ। ਸਤਿਗੁਰਾਂ ਦਾ ਯੋਗੀ ਅਸਥਾਨ ਹੈ ਅਤੇ ਹੁਣ ਦਰਸ਼ਨ ਕਰਕੇ ਫਿਰ ਆਪਾਂ ਗਾਂ 'ਚ ਜਾਵਾਂਗੇ, ਬੱਚੇ ਸਾਇੰਸ ਸਿਟੀ ਘੁੰਮਣ ਜਾਣਗੇ। ਹੁਣ ਇੱਥੇ ਮੱਥਾ ਟੇਕਾਂਗੇ, ਸੰਗਤਾਂ ਜੋ ਕਿ ਆਈਆਂ ਹੋਈਆਂ ਸਾਰੀਆਂ ਹਰਿਆਣੇ ਤੋਂ ਸ਼੍ਰੀ ਆਨੰਦਪੁਰ ਸਾਹਿਬ। ਬਹੁਤ ਸੋਹਣੀ ਜਗ੍ਹਾ ਜੀ, ਇੱਥੇ ਅਜੂਬਾ ਵੀ ਉਹ ਵੀ ਵੇਖਾਂਗੇ ਅਜੂਬਾ ਕਿਹੜਾ। ਮੱਥਾ ਟੇਕ ਲਿਆ ਹੁਣ ਅਤੇ ਆਨੰਦਪੁਰ ਸਾਹਿਬ ਲੋਕ ਕਾਫੀ ਦਰਸ਼ਨ ਕਰਨ ਆਉਂਦੇ ਨੇ, ਸੰਗਤਾਂ ਬੜੀ ਬੜੀ ਦੂਰ ਦੂਰ ਤੋਂ ਚੱਲ ਕੇ ਆਉਂਦੀਆਂ। ਇਸ ਟਾਈਮ ਆਨੰਦਪੁਰ ਸਾਹਿਬ ਦੀ ਧਰਤੀ 'ਤੇ ਆ ਅਤੇ ਵਾਹਿਗੁਰੂ ਨੇ ਬੜਾ ਸੁਭਾਗਿਆ ਬਖਸ਼ਿਆ, ਅੱਜ ਆਇਆ ਇੱਥੇ ਦਰਸ਼ਨ ਕਰਨ ਆਨੰਦਪੁਰ ਸਾਹਿਬ। ਸੱਚੇ ਪੁਰਸ਼ ਕਿਰਪਾ ਕਰਨਾ।